ਡੇਅਰੀ ਫਾਰਮ ਤੇ ਆਇਆ ਜੀ ਮਰਿੰਡੇ ਤੇ ਬਾਕੀ ਟ੍ਰੇਨਿੰਗ ਤਾਂ ਸਾਰੀ ਹੋ ਗਈ ਫਾਰਮ ਦੀ। ਬਾਕੀ ਫਿਰ ਤੋਂ ਪਤਾ ਵੀ ਰਿਜ਼ਲਟ ਕਿਵੇਂ ਲੱਗੂਗਾ, ਬਾਕੀ ਕਿੱਦਾਂ ਤੁਹਾਨੂੰ ਪ੍ਰੋਬਲਮ ਜਿਹੜੀ ਹੈਗੀ ਸੀ ਆਪਾਂ ਕੱਢੀਆਂ ਨੇ। ਪਹਿਲਾਂ ਵੀ ਕੰਮ ਕਰਵਾਇਆ, ਹੁਣ ਵੀ ਦੇਖਿਆ ਆਪਾਂ ਗੁਪਤ ਜਾਨਵਰ ਜਿਹੜੇ ਵਿੱਚ ਦਿੱਕਤ ਦੀ ਉਹ ਵੀ ਹੁਣ ਖੜੀ ਆ ਤੇ ਕਿੱਦਾਂ ਲੱਗੇਗਾ ਆਪਾਂ ਕੰਮ। ਦੇਖੋ ਮੈਂ ਜਿਹੜੀ ਹੋਪ ਟ੍ਰੇਨਿੰਗ ਹੈ ਪਿਛਲੇ 4 ਸਾਲਾਂ ਤੋਂ ਕਰਾ ਰਿਹਾ, ਹਰ 6 ਮਹੀਨੇ ਬਾਅਦ ਜਾਂ ਸਾਲ ਬਾਅਦ ਕਰਾ ਲਈ ਦੀ। ਅਤੇ ਕੁਛ ਐਨੀਮਲਾਂ ਦਾ ਜਿਵੇਂ ਮੈਂ ਅੱਜ ਦੇਖਿਆ ਜਿਹੜੇ ਨਹੀਂ ਫੜ ਹੁੰਦੇ ਸੀ, 2 ਐਨੀਮਲ ਸੀ ਜਿਹੜਾ ਤੁਸੀਂ ਵਿੱਚੋਂ ਮਤਲਬ ਫੜੇ ਨੇ ਉਹਨਾਂ ਦਾ ਸੋਲ ਅਲਸਰ ਜਾਂ ਕੁਛ ਵੀ ਲਾ ਲਓ, ਮੈਨੂੰ ਵਧੀਆ ਲੱਗਿਆ। ਅਤੇ ਬਾਕੀ ਜਿੱਦਾਂ ਵੀ ਤੁਸੀਂ ਸਾਰੇ ਫਾਰਮ ਦੀ ਟ੍ਰੇਨਿੰਗ ਕੀਤੀ ਹੈ ਮੇਰੇ ਪਸੰਦ ਆਈ ਹੈ ਬਹੁਤ। ਅਤੇ ਮੈਂ ਕਈ ਬੰਦਿਆਂ ਤੋਂ ਕਰਵਾ ਲਈ ਹੁਣ ਤੱਕ, ਪਰ ਹਾਲੇ ਤੱਕ ਸਾਰੇ ਨਾਲੋਂ ਬੈਸਟ ਹੈ ਜਿਹੜੀ ਤੁਹਾਡੀ ਮੈਨੂੰ ਟ੍ਰੇਨਿੰਗ ਲੱਗੀ ਹੈ। ਅਤੇ ਅੱਗੇ ਨੂੰ ਵੀ ਮਤਲਬ ਅਸੀਂ ਤੁਹਾਡੇ ਤੋਂ ਹੀ ਟ੍ਰੇਨਿੰਗ ਕਰਾਵਾਂਗੇ। ਮੈਨੂੰ ਟ੍ਰੇਨਿੰਗ ਤੁਹਾਡੀ ਦੇਖ ਕੇ, ਕੰਮ ਦੇਖ ਕੇ ਮਤਲਬ ਬਹੁਤ ਵਧੀਆ ਲੱਗਿਆ। ਅਤੇ ਅੱਗੇ ਜੋ ਵੀ ਆਪਣੇ ਨਾਲ ਡੈਰੀ ਫਾਰਮਰ ਜੁੜੇ ਹੋਏ ਨੇ ਜਾਂ ਸਾਡੇ ਮਲਾਜੇਦਾਰ ਨੇ, ਸਾਥੀ ਨੇ, ਉਹਨਾਂ ਨੂੰ ਵੀ ਤੁਹਾਡੇ ਬਾਰੇ ਦੱਸਾਂਗੇ ਵੀ ਤੁਹਾਡੇ ਬਹੁਤ ਧੰਨਵਾਦ। ਅਤੇ ਬਾਕੀ ਇੱਦਾਂ ਹੀ ਆਪਣਾ ਜਾਨਵਰਾਂ ਵਿੱਚ ਆਪਾਂ ਹੁੰਦੇ ਨੇ, ਆਪਾਂ ਕਹਿੰਦੇ ਵੀ ਟ੍ਰਿਮਿੰਗ ਕਰਵਾ ਲਈ ਯਾਰ, ਨਹੀਂ ਪਤਾ ਲੱਗਦਾ ਨੁਕਸ ਨਹੀਂ ਬੜਾ ਲੱਗਦਾ। ਹਾਂਜੀ ਆਪਾਂ ਕਹਿੰਦੇ ਵੀ ਇਹਦੀ ਆਹ ਦਿੱਕਤ ਆ, ਕੋਈ ਕਹਿੰਦਾ ਆਹ ਦਿੱਕਤ ਆ, ਵੀ ਆਹ ਜੈਕਸ਼ਨ ਲਾ ਦੇ, ਉਹ ਨਹੀਂ। ਹੁਣ ਆਪਾਂ ਜਿਹੜੀ ਜਰਸੀ ਕਰੀ ਆ, ਜਰਸੀ ਦੇਖੀ ਆ, ਬ੍ਰੈਡ ਤੁਸੀਂ ਵੀ ਦੇਖ ਲਿਆ ਵੀ ਇਹਦਾ ਨੁਕਸ ਕਰੀ ਆ, ਨੁਕਸ ਨਹੀਂ ਪਤਾ, ਉਹ ਆਪਾਂ ਜੱਜਮੈਂਟ ਰਾਹੀਂ ਆਪਾਂ ਪਤਾ ਲੱਗਦਾ ਹਾਂ ਜੀ। ਵਿੱਚ ਡੂੰਘ ਦਿਖਾਈ ਜਾਂਦੇ ਤਾਂ ਉੱਪਰੋਂ ਬਿਲਕੁਲ ਸਾਫ਼ ਸੀ, ਪਤਾ ਹੀ ਨਹੀਂ ਸੀ। ਉੱਪਰੋਂ ਸਾਫ਼ ਸੀ ਬਿਲਕੁਲ, ਉਹ ਗੱਲੇ ਆਪਾਂ ਕੱਢਿਆ ਉਦੋਂ ਪਤਾ ਲੱਗਿਆ। ਠੀਕ ਹੈ, ਬਾਕੀ ਉਹ ਤਸੱਲੀ ਹੋਗੀ ਨਾ ਮਨ ਦੀ, ਪੂਰੀ ਤਸੱਲੀ ਹੈ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ।